जीपी पंजाब कह रहे ने कि पंजाब की जेल दे विचो साडा इंटरव्यू नहीं होया जिहड़ा पहला इंटरव्यू सी तां उदू अगले दिन एक निजी चैनल वालों दूजा इंटरव्यू जारी किया जाता है उस ड्रैस दे विच उस हुलिए दे विच जिस दे विच डी जी पी कह रहे थे जी लॉरेंस बिश्नोई का बठिंडा जेल दे विच तां आ हुलिया सी पंजाब दे विच कानून व्यवस्था किस तरीके की हैगी है कोई भी सरकार है भावें अकालिया की सी कांग्रेस की सी जां हुण आम आदमी पार्टी की हैगी है शायद लगता है पुलिस जां इन्हां दी लॉ एंड एनफोर्समेंट मशीनरी इन्हां दे हाथ च नहीं हैगी पैसा दे के जां इन्फ्लुएंस नाल तुसीं कुछ भी कम करा सकदे कनेडा दीआं जेल्स और पंजाब दीआं जां भारत दीआं जेल्स बारे सानूं डिफरेंस दस्सिओ ते पंजाब दी जेलां ते इत्थों दी जेलां दा फर्क इह हैगा जी कि ਇੱਥੇ ਜਿਹੜੀਆਂ ਜੇਲ੍ਹਾਂ ਨੇ ਇੱਕ ਤਰ੍ਹਾਂ ਦੀਆਂ ਬਹੁਤ 1000 ਟਾਈਮਸ ਬੈਟਰ ਹੈਗੀਆਂ ਨੇ ਪੰਜਾਬ ਦੇ ਨਾਲੋਂ ਪੰਜਾਬ 'ਚ ਤੁਹਾਡੇ ਕੋਲ ਪੈਸਾ ਹੈ ਜਾਂ ਤੁਹਾਡੇ ਕੋਲ ਕੋਈ ਇਨਫਲੂਐਂਸ ਹੈਗਾ ਤਾਂ ਤੁਸੀਂ ਕੁਝ ਵੀ ਜੇਲ੍ਹ 'ਚ ਕਰਵਾ ਸਕਦੇ ਹੋ ਉਹਨਾਂ ਨੇ ਪੁੱਛਿਆ ਆ ਕਿ ਭਾਈ ਤੇਰੇ ਕੋਲ ਫੋਨ ਕਿੱਦਾਂ ਪਹੁੰਚ ਜਾਂਦੇ ਨੇ ਅੰਦਰ ਅਤੇ ਬੜਾ ਬੇਬਾਕੀ ਨਾਲ ਸਾਰੇ ਜਵਾਬ ਦਿੱਤੇ ਗਏ ਨੇ ਬੜੀ ਕਮਾਲ ਦੀ ਗੱਲ ਹੈ ਜੀ ਇਹ ਕਿ ਸਾਰੀ ਸਰਕਾਰ ਸਿਰਫ ਇਸ ਇੰਟਰਵਿਊ ਕਰਕੇ ਹਿੱਲ ਗਈ ਹੈ ਕੱਲ੍ਹ ਨੂੰ ਇੱਕ ਹੋਰ ਖਬਰ ਆ ਜਾਂਦੀ ਜੀ ਕਿ ਜਿਹੜਾ ਫੜਿਆ ਗਿਆ ਸੀ ਉਹ ਵੀ ਜੇਲ੍ਹ ਤੋਂ ਕੋਈ ਉਸਨੂੰ ਲੈ ਕੇ ਭੱਜ ਗਿਆ ਇਹ ਵੀ ਕੋਈ ਵੱਡੀ ਗੱਲ ਨਹੀਂ ਕੱਲ੍ਹ ਨੂੰ ਸੁਣਨ ਨੂੰ ਸਾਨੂੰ ਮਿਲਦੀ ਸਰਕਾਰ ਇਸ ਮਾਮਲੇ ਦੇ ਉੱਤੇ ਚੁੱਪ ਬੈਠਣਾ ਨਹੀਂ ਚਾਹ ਰਹੀ ਸ਼ਾਇਦ ਜਾਂ ਤਾਂ ਉਹਨਾਂ ਦੇ ਬੱਸੋਂ ਬਾਹਰ ਹੋਈ ਹੋਈ ਹੈ ਜੀ ਗੱਲ ਇਸ ਵੇਲੇ ਸਿਸਟਮ ਇੱਕ ਇਹੋ ਜਿਹਾ ਹੈਗਾ ਕਿ ਤੁਸੀਂ ਕਹਿੰਦੇ ਤਾਂ ਜ਼ਰੂਰ ਹੋ ਜੀ ਅਸੀਂ ਸਿਸਟਮ ਨੂੰ ਠੀਕ ਕਰਾਂਗੇ ਪਰ ਸ਼ਾਇਦ ਸਰਕਮਸਟਾਂਸਿਸ ਕੁਝ ਐਸੇ ਬਣ ਜਾਂਦੇ ਨੇ ਕਿ ਜੀ ਜਿਹੜੇ ਕਾਬਲ ਲੋਕ ਨੇ ਜਿਨ੍ਹਾਂ ਕੋਲ ਹੁਨਰ ਵੀ ਹੈਗਾ ਨੌਲੇਜ ਵੀ ਹੈਗੀ ਹੈ ਅਤੇ ਉਹ ਸਿਚੁਏਸ਼ਨ ਨੂੰ ਠੀਕ ਵੀ ਕਰ ਸਕਦੇ ਨੇ ਉਹਨਾਂ ਨੂੰ ਉਹ ਜਿਹੜਾ ਇੱਕ ਮਾੜਾ ਸਿਸਟਮ ਸਿਆਸਤ ਦਾ ਬਣਿਆ ਪਿਆ ਪੰਜਾਬ ਦੇ ਵਿੱਚ ਉਹ ਅੱਗੇ ਨਹੀਂ ਆਉਣ ਦਿੰਦੇ ਆਪਾਂ ਗੱਲ ਕਰਾਂਗੇ ਜੀ ਸਿਸਟਮ ਦੀ ਸਿਸਟਮ ਪੰਜਾਬ ਦੇ ਵਿੱਚ ਵੀ ਬੜਾ ਉਖੜਿਆ ਹੋਇਆ ਅੱਜ ਕੱਲ੍ਹ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਨਸ਼ਰ ਹੋ ਰਹੇ ਨੇ ਉਹਦੇ ਬਾਰੇ ਜ਼ਰੂਰ ਸਾਨੂੰ ਨਾ ਕਿਉਂਕਿ ਕੈਨੇਡਾ ਦੀਆਂ ਜੇਲ੍ਹਸ ਔਰ ਪੰਜਾਬ ਦੀਆਂ ਜਾਂ ਭਾਰਤ ਦੀਆਂ ਜੇਲ੍ਹਸ ਬਾਰੇ ਸਾਨੂੰ ਡਿਫਰੈਂਸ ਦੱਸਿਓ ਉੱਥੇ ਬਹੁਤ ਹਾਹਾਕਾਰ ਮਚੀ ਹੋਈ ਹੈ ਜੀ ਲਾਰੈਂਸ ਬਿਸ਼ਨੋਈ ਇੱਕ ਗੈਂਗਸਟਰ ਨੇ ਉਹਨਾਂ ਦੇ ਦੋ ਇੰਟਰਵਿਊ ਰਿਲੀਜ਼ ਹੋ ਗਏ ਨੇ ਇੱਕ ਪਹਿਲਾਂ ਹੋਇਆ ਉਹਦੇ 'ਤੇ ਬਵਾਲ ਹੋਇਆ ਹੁਣ ਇੱਕ ਹੋਰ ਇੰਟਰਵਿਊ ਉਹਨਾਂ ਦਾ ਅੱਜ ਹੀ ਰਿਲੀਜ਼ ਹੋ ਗਿਆ ਜਦੋਂ ਕਿ ਡੀ ਜੀ ਪੀ ਪੰਜਾਬ ਕਹਿ ਰਹੇ ਨੇ ਕਿ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਸਾਡਾ ਇੰਟਰਵਿਊ ਨਹੀਂ ਹੋਇਆ ਜਿਹੜਾ ਪਹਿਲਾਂ ਇੰਟਰਵਿਊ ਸੀ ਤਾਂ ਉਦੋਂ ਅਗਲੇ ਦਿਨ ਇੱਕ ਨਿੱਜੀ ਚੈਨਲ ਵੱਲੋਂ ਦੂਜਾ ਇੰਟਰਵਿਊ ਜਾਰੀ ਕੀਤਾ ਜਾਂਦਾ ਆ ਉਸੇ ਡਰੈਸ ਦੇ ਵਿੱਚ ਉਸੇ ਹੁਲੀਏ ਦੇ ਵਿੱਚ ਜਿਸ ਦੇ ਵਿੱਚ ਡੀ ਜੀ ਪੀ ਕਹਿ ਰਹੇ ਸੀ ਕਿ ਜੀ ਲਾਰੈਂਸ ਬਿਸ਼ਨੋਈ ਦਾ ਬਠਿੰਡਾ ਜੇਲ੍ਹ ਦੇ ਵਿੱਚ ਤਾਂ ਆਹ ਹੁਲੀਆ ਸੀ ਅਤੇ ਇਹਦਾ ਮਤਲਬ ਇਹ ਇੰਟਰਵਿਊ ਸਾਡੇ ਕੋਲ ਨਹੀਂ ਹੋਇਆ ਸਾਡੀ ਜੇਲ੍ਹ ਦੇ ਵਿੱਚ ਨਹੀਂ ਹੋਇਆ ਪਰ ਦੂਜੇ ਦਿਨ ਉਸੇ ਹੁਲੀਏ ਦੇ ਵਿੱਚ ਦੂਜਾ ਇੰਟਰਵਿਊ ਜਾਰੀ ਕੀਤਾ ਜਾਂਦਾ ਇਟਸ ਅ ਮੌਕਰੀ ਆਫ ਅ ਸਿਸਟਮ ਦੇਅਰ ਦਿਸ ਨੋ ਡਾਊਟ ਅਬਾਊਟ ਇਟ ਜੀ ਇਟਸ ਅ ਮੌਕਰੀ ਆਫ ਦ ਸਿਸਟਮ ਹਾਸੋਹੀਣੀ ਗੱਲਾਂ ਹੈਗੀਆਂ ਕਿ ਜੇਲ੍ਹ 'ਚ ਇੱਕ ਬੈਠਾ ਬੰਦਾ ਜਿਹੜਾ ਹੈਗਾ ਉਸਦੀ ਇੰਟਰਵਿਊ ਹੋ ਰਹੀ ਹੈ ਅਤੇ ਉਹ ਪ੍ਰਕਾਸ਼ਿਤ ਹੋ ਰਹੀ ਹੈ ਇਹ ਬਹੁਤ ਹਾਸੋਹੀਣੀ ਗੱਲ ਹੈ ਅਤੇ ਜੋ ਡੀ ਜੀ ਪੀ ਵੀ ਕਹਿ ਰਹੇ ਨੇ ਕਿ ਜੀ ਇਹ ਨਹੀਂ ਹੋਇਆ ਬਹਰਹਾਲ ਸਵਾਲ ਇਹ ਹੁੰਦਾ ਜੀ ਕਿ ਜਿਹੜੀ ਤੁਸੀਂ ਸਵਾਲ ਪੁੱਛਿਆ ਪੰਜਾਬ ਦੀ ਜੇਲ੍ਹਾਂ ਅਤੇ ਇੱਥੋਂ ਦੀ ਜੇਲ੍ਹਾਂ ਦਾ ਫਰਕ ਇਹ ਹੈਗਾ ਜੀ ਕਿ ਇੱਥੇ ਜਿਹੜੀਆਂ ਜੇਲ੍ਹਾਂ ਨੇ ਇੱਕ ਤਰ੍ਹਾਂ ਦੀਆਂ ਬਹੁਤ 1000 ਟਾਈਮਸ ਬੈਟਰ ਹੈਗੀਆਂ ਨੇ ਪੰਜਾਬ ਦੇ ਨਾਲੋਂ ਪੰਜਾਬ 'ਚ ਤੁਹਾਡੇ ਕੋਲ ਪੈਸਾ ਹੈ ਜਾਂ ਤੁਹਾਡੇ ਕੋਲ ਕੋਈ ਇਨਫਲੂਐਂਸ ਹੈਗਾ ਤਾਂ ਤੁਸੀਂ ਕੁਝ ਵੀ ਜੇਲ੍ਹ 'ਚ ਕਰਵਾ ਸਕਦੇ ਹੋ ਅਤੇ ਇਹੀ ਚੀਜ਼ ਸ਼ਾਇਦ ਹੋਈ ਬਿਸ਼ਨੋਈ ਦੀ ਜਿਹੜੀ ਕਿ ਉਹਦੀ ਇੰਟਰਵਿਊ ਲਈ ਗਈ ਜੇਲ੍ਹ ਦੇ ਅੰਦਰ ਪਰ ਇੱਥੇ ਸਭ ਵਾਸਤੇ ਕਾਨੂੰਨ ਜਿਹੜਾ ਉਹ ਬਰਾਬਰ ਹੈਗਾ ਜੇਲ੍ਹ ਦੇ ਅੰਦਰ ਇੱਥੇ ਕਿਸੇ ਨੂੰ ਏ ਜਾਂ ਬੀ ਕੈਟੇਗਰੀ ਦੇ 'ਚ ਨਹੀਂ ਡਿਵਾਈਡ ਕੀਤਾ ਜਾਂਦਾ ਭਾਰਤ 'ਚ ਤਾਂ ਹੈਗਾ ਤੁਸੀਂ ਜੇਕਰ ਗ੍ਰੈਜੂਏਸ਼ਨ ਕੀਤੀ ਹੋਈ ਤਾਂ ਤੁਹਾਨੂੰ ਬੈਟਰ ਸੈੱਲ ਮਿਲ ਜਾਂਦਾ ਹੈਗਾ ਇੱਥੇ ਐਸੀ ਗੱਲ ਨਹੀਂ ਹੈਗੀ ਇੱਥੇ ਜੇਲ੍ਹਾਂ ਦੇ ਵਿੱਚ ਟੀ ਵੀ ਨੇ ਸਭ ਕੋਲ ਹੈਗੇ ਨੇ ਉਹ ਐਂਟਰਟੇਨਮੈਂਟ ਵੀ ਕਰਦੇ ਹੈਗੇ ਨੇ ਸੋ ਸਾਰੀ ਫੈਸਿਲਿਟੀਜ਼ ਇੱਥੇ ਹੈਗੀਆਂ ਨੇ ਪਰ ਭਾਰਤ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਇਨਫਲੂਐਂਸ ਕਰਕੇ ਜਾਂ ਪੈਸੇ ਕਰਕੇ ਤੁਹਾਨੂੰ ਉਹ ਸਭ ਚੀਜ਼ਾਂ ਮਿਲ ਸਕਦੀਆਂ ਹੈਗੀਆਂ ਨੇ ਸੋ ਕੋਈ ਕੰਪੈਰੀਜ਼ਨ ਉਹ ਨਹੀਂ ਹੈਗਾ ਲੇਕਿਨ ਦੂਸਰੇ ਪਾਸੇ ਜਿਹੜੀ ਗੱਲ ਹੈ ਹੈਰਾਨੀਜਨਕ ਕਿ ਸ਼ਾਇਦ ਇੱਥੇ ਵੀ ਅੰਦਰ ਜੇਲ੍ਹ ਦੇ ਤੁਸੀਂ ਜਾ ਕੇ ਕਿਸੇ ਕ੍ਰਿਮੀਨਲ ਦੀ ਇੰਟਰਵਿਊ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਸਾਰਾ ਪ੍ਰੋਟੋਕੋਲ ਜਿਹੜਾ ਉਹ ਫੋਲੋ ਨਹੀਂ ਕਰਦੇ ਪਰ ਭਾਰਤ ਦੇ ਵਿੱਚ ਇਹ ਜੋ ਕੁਝ ਹੋਇਆ ਮੈਨੂੰ ਤਾਂ ਹੈਰਾਨੀ ਹੁੰਦੀ ਹੈ ਕਿ ਜੀ ਉੱਥੋਂ ਦਾ ਜਿਹੜਾ ਜੇਲ੍ਹ ਦਾ ਸੁਪਰਿਟੈਂਡੈਂਟ ਹੈਗਾ ਉਸਨੇ ਕਿਵੇਂ ਅਲਾਓ ਕਰ ਦਿੱਤਾ ਇਸ ਜਰਨਲਿਸਟ ਨੂੰ ਕਿ ਉੱਥੇ ਜਾ ਕੇ ਉਸਨੇ ਇੰਟਰਵਿਊ ਕਰ ਲਈ ਸੋ ਬੜੀ ਹਾਸੋਹੀਣੀ ਅਤੇ ਹੈਰਾਨੀਜਨਕ ਗੱਲ ਹੈਗੀ ਹੈ ਕਿ ਜੇਲ੍ਹ ਦੇ ਅੰਦਰੋਂ ਸੰਦੇਸ਼ ਦਿੱਤਾ ਜਾ ਰਿਹਾ ਬਿਸ਼ਨੋਈ ਵੱਲੋਂ ਕਾਫੀ ਅਲਾਰਮਿੰਗ ਚੀਜ਼ ਹੈਗੀ ਹੈ ਅਤੇ ਇਹ ਅਗੇਨ ਇੱਕ ਚੀਜ਼ ਹੋਰ ਦਰਸਾਉਂਦੀ ਹੈਗੀ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਸ ਤਰੀਕੇ ਦੀ ਹੈਗੀ ਹੈ ਕੋਈ ਵੀ ਸਰਕਾਰ ਹੈ ਭਾਵੇਂ ਅਕਾਲੀਆਂ ਦੀ ਸੀ ਕਾਂਗਰਸ ਦੀ ਸੀ ਜਾਂ ਹੁਣ ਆਮ ਆਦਮੀ ਪਾਰਟੀ ਦੀ ਹੈਗੀ ਹੈ ਸ਼ਾਇਦ ਲੱਗਦਾ ਪੁਲਿਸ ਜਾਂ ਇਹਨਾਂ ਦੀ ਲੋਅ ਐਂਡ ਇਨਫੋਰਸਮੈਂਟ ਮਸ਼ੀਨਰੀ ਇਹਨਾਂ ਦੇ ਹੱਥ 'ਚ ਨਹੀਂ ਹੈਗੀ ਪੈਸਾ ਦੇ ਕੇ ਜਾਂ ਇਨਫਲੂਐਂਸ ਨਾਲ ਤੁਸੀਂ ਕੁਝ ਵੀ ਕੰਮ ਕਰਾ ਸਕਦੇ ਹੋ ਜੀ ਇਸ ਤੋਂ ਪਹਿਲਾਂ ਬਲਵੰਤ ਸਿੰਘ ਰਾਜੋਆਣਾ ਦੀ ਵੀ ਇੱਕ ਬੜੇ ਸੀਨੀਅਰ ਜਰਨਲਿਸਟ ਨੇ ਜੀ ਉਹਨਾਂ ਨੇ ਬਾਅਦ 'ਚੋਂ ਵਿਧਾਇਕ ਵੀ ਰਹੇ ਨੇ
ਸਰਕਾਰ ਦੇ ਵਿੱਚ ਆ ਗਈ ਸੀ, ਕਾਨੂੰਨ ਦੇ ਵਿੱਚ ਆ ਗਏ ਸੀ, ਪਰ ਬਤੌਰ ਜਰਨਲਿਸਟ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਬਲਵੰਤ ਸਿੰਘ ਰਾਜੋਆਣਾ ਦੀ ਇੰਟਰਵਿਊ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਅਕਾਲੀਆਂ ਦੀ ਸਰਕਾਰ ਸੀ ਅਤੇ ਉਦੋਂ ਵੀ ਬਹੁਤ ਰੌਲਾ ਪਿਆ ਸੀ, ਪਰ ਇਹ ਜਿਹੜਾ ਇੰਟਰਵਿਊ ਹੋਇਆ ਵੀਡੀਓ ਕਾਲ 'ਤੇ ਹੋਇਆ, ਜਿਹਦੇ ਵਿੱਚ ਪੱਤਰਕਾਰ ਸਾਹਿਬ ਬੜੇ ਸੀਨੀਅਰ ਜਰਨਲਿਸਟ ਨੇ ਜੀ, ਉਹ ਵੀ ਉਹਨਾਂ ਨੇ ਪੁੱਛਿਆ ਆ ਕਿ ਭਾਈ ਤੇਰੇ ਕੋਲ ਫੋਨ ਕਿੱਦਾਂ ਪਹੁੰਚ ਜਾਂਦੇ ਨੇ ਅੰਦਰ, ਅਤੇ ਬੜਾ ਬੇਬਾਕੀ ਨਾਲ ਸਾਰੇ ਜਵਾਬ ਦਿੱਤੇ ਗਏ ਨੇ। ਬੜੀ ਕਮਾਲ ਦੀ ਗੱਲ ਹੈ ਜੀ ਇਹ ਕਿ ਸਾਰੀ ਸਰਕਾਰ ਸਿਰਫ ਇਸ ਇੰਟਰਵਿਊ ਕਰਕੇ ਹਿੱਲ ਗਈ ਹੈ, ਜਦਕਿ ਮਸ਼ਹੂਰ ਗਾਇਕ ਅਤੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਬਰਸੀ 19 ਤਰੀਕ ਨੂੰ ਹੈ, ਉਦੋਂ ਪਹਿਲਾਂ ਦੋ ਇੰਟਰਵਿਊ ਜਾਰੀ ਹੋ ਜਾਣੇ ਉਸ ਕੇਸ ਦੇ ਵਿੱਚ, ਜਿਹੜਾ ਬੰਦਾ ਕਥਿਤ ਦੋਸ਼ੀ ਹੈ ਉਹਦੇ ਇੰਟਰਵਿਊ ਜਾਰੀ ਹੋ ਜਾਣੇ, ਔਰ ਉਹ ਐਡਮਿਟ ਕਰ ਰਿਹਾ ਕਿ ਅਸੀਂ ਉਹ ਚੀਜ਼ਾਂ ਕੀਤੀਆਂ ਨੇ, ਯਾਨੀ ਕਿ ਪੋਲੀਟੀਕਲ ਸਿਸਟਮ ਸਾਰਾ ਹਿਲਾ ਕੇ ਰੱਖ ਦਿੱਤਾ ਹੈ ਜੀ ਪੰਜਾਬ ਦੇ ਵਿੱਚ। ਇਹਦੇ ਨਾਲ ਹੀ ਹਰਪ੍ਰੀਤ ਜੀ, ਹਰਪ੍ਰੀਤ ਜੀ ਇਹਦੇ ਨਾਲ ਹੀ ਜਿਹੜੀ ਤੁਸੀਂ ਗੱਲ ਕੀਤੀ ਜੀ ਸਿੱਧੂ ਮੂਸੇਵਾਲੇ ਦੀ, 19 ਤਰੀਕ ਨੂੰ ਬਰਸੀ ਹੈਗੀ, ਸਾਲ ਹੋ ਗਿਆ ਜੀ, ਅਤੇ ਉਹਨਾਂ ਦੇ ਮਾਤਾ ਪਿਤਾ ਵੀ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਦੁਹਾਈਆਂ ਪਾ ਰਹੇ ਨੇ, ਉਹਨਾਂ ਨੇ ਬਾਹਰ ਵੀ ਆਏ, ਉਹ ਉਸ ਤੋਂ ਬਾਅਦ ਧਰਨੇ ਵੀ ਦਿੱਤੇ ਹੈਗੇ ਨੇ, ਪੋਲੀਟੀਸ਼ੀਅਨਸ ਨੂੰ ਮਿਲਣੇ, ਹਰ ਪੋਲੀਟੀਕਲ ਸਪੈਕਟਰਮ ਦੇ ਜਿਹੜੇ ਪੋਲੀਟੀਸ਼ੀਅਨਸ ਨੇ, ਪਰ ਅਜੇ ਤੱਕ ਉਹਨਾਂ ਦਾ ਜੋ ਹਾਲ ਹੈ ਸਾਡੇ ਸਾਹਮਣੇ ਹੀ ਹੈਗਾ, ਅਤੇ ਖਾਸ ਤੌਰ 'ਤੇ ਉਸ ਸਮੇਂ ਵਿੱਚ ਇਹ ਇੰਟਰਵਿਊ ਬਾਹਰ ਆਉਣੀ ਹੈ ਜਿਹਦੇ 'ਚ ਕਿ ਬਿਸ਼ਨੋਈ ਇਹ ਸਾਰੀ ਚੀਜ਼ਾਂ ਨੂੰ ਕਬੂਲਦਾ ਹੈਗਾ, ਇਹ ਇੱਕ ਤਰ੍ਹਾਂ ਦਾ ਹਾਸੋਹੀਣਾ ਸਿਸਟਮ ਜੋ ਹੈ ਉਸ ਦੇ ਉੱਤੇ ਅਸੀਂ ਇੱਥੇ ਬੈਠ ਕੇ ਹੱਸ ਹੀ ਸਕਦੇ ਹਾਂ, ਅਤੇ ਸਿਰਫ ਅਰਦਾਸ ਹੀ ਕਰ ਸਕਦੇ ਹਾਂ ਕਿ ਸਿਸਟਮ ਬੈਟਰ ਹੋਵੇ, ਅਤੇ ਹਰ ਇੱਕ ਚੀਜ਼ ਦੇ ਵਿੱਚ ਕਰਪਸ਼ਨ ਜਿਹੜੀ ਹੈਗੀ ਉੱਥੇ ਉਹ ਸਾਰੇ ਸਿਸਟਮ ਨੂੰ ਖਤਮ ਕਰ ਰਹੀ ਹੈ, ਅਤੇ ਇਸ ਕਰਕੇ ਸਿੱਧੂ ਮੂਸੇਵਾਲੇ ਦੀ ਇਹ ਜਿਹੜੀ ਬਰਸੀ ਹੈਗੀ ਜੀ ਦੁਨੀਆ ਭਰ ਦੇ ਵਿੱਚ ਅਜੇ ਵੀ ਉਹਨਾਂ ਦੇ ਬਹੁਤ ਹਰਮਨ ਪਿਆਰੇ ਹੈਗੇ ਨੇ, ਉਹਨਾਂ ਦੀ ਆਵਾਜ਼ ਅਜੇ ਵੀ ਬੁਲੰਦ ਹੈਗੀ ਹੈ, ਅਤੇ ਉਹਨਾਂ ਦੇ ਮਾਂ ਬਾਪ ਜਿਹੜੇ ਹੈਗੇ ਨੇ ਉਹ ਦੁਹਾਈਆਂ ਪਾ ਰਹੇ ਨੇ ਕਿ ਜੀ ਐਕਸ਼ਨ ਲਿਆ ਜਾਵੇ। ਕੀ ਇਹ ਕੋਈ ਐਕਸ਼ਨ ਲਿਆ ਜਾਏਗਾ, ਕੀ ਬਿਸ਼ਨੋਈ ਹੀ ਫੜ ਕੇ ਜੋ ਹੈ ਰੱਖਿਆ ਗਿਆ, ਉਸ ਤੋਂ ਬਾਅਦ ਕੀ ਤਹਿਕੀਕਾਤ ਹੋ ਰਹੀ ਹੈ, ਕੀ ਕੇਸ ਦੇ ਵਿੱਚ ਅੱਗੇ ਪਹਿਲਕਦਮੀ ਚੁੱਕੀ ਗਈ ਹੈ, ਇਸ ਬਾਰੇ ਤਾਂ ਸਰਕਾਰ ਵੀ ਅਜੇ ਚੁੱਪ ਬੈਠੀ ਹੋਈ ਹੈ, ਤਾਂ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਕੋਈ ਐਕਸ਼ਨ ਲਿਆ ਜਾਂਦਾ ਹੈ। ਜਾਂ ਕੱਲ੍ਹ ਨੂੰ ਇੱਕ ਹੋਰ ਖਬਰ ਆ ਜਾਂਦੀ ਜੀ ਕਿ ਜਿਹੜਾ ਫੜਿਆ ਗਿਆ ਸੀ ਉਹ ਵੀ ਜੇਲ੍ਹ ਤੋਂ ਕੋਈ ਉਸਨੂੰ ਲੈ ਕੇ ਭੱਜ ਗਿਆ, ਇਹ ਵੀ ਕੋਈ ਵੱਡੀ ਗੱਲ ਨਹੀਂ, ਕੱਲ੍ਹ ਨੂੰ ਸੁਣਨ ਨੂੰ ਸਾਨੂੰ ਮਿਲ ਜਾਏ ਜੀ। ਸੋ ਬਹੁਤ ਕੁਛ ਹੁੰਦਾ ਹੈ ਜੀ ਜੇਲ੍ਹਾਂ ਦੇ ਵਿੱਚ, ਪਰ ਸਰਕਾਰ ਨੂੰ ਜ਼ਰੂਰ ਕੋਸ਼ਿਸ਼ ਜ਼ਰੂਰ ਸਰਕਾਰ ਕਰਦੀ ਹੈ, ਕੋਈ ਵਿਰੋਧੀ ਧਿਰਾਂ ਦੇ ਵੀ ਇਲਜ਼ਾਮ ਉਹਨਾਂ 'ਤੇ ਚੰਗੇ ਤਕੜੇ ਲੱਗਦੇ ਨੇ ਕਿ ਇਹ ਸਰਕਾਰ ਆਪ ਕਰਵਾ ਰਹੀ ਹੈ, ਪਰ ਸਰਕਾਰ ਇਸ ਮਾਮਲੇ ਦੇ ਉੱਤੇ ਚੁੱਪ ਬੈਠਣਾ ਨਹੀਂ ਚਾਹ ਰਹੀ, ਸ਼ਾਇਦ ਜਾਂ ਤਾਂ ਉਹਨਾਂ ਦੇ ਬੱਸੋਂ ਬਾਹਰ ਹੋਈ ਹੋਈ ਹੈ ਜੀ ਗੱਲ ਇਸ ਵੇਲੇ, ਪਰ ਸਰਕਾਰ ਨੂੰ ਠੋਸ ਤਰੀਕੇ ਨਾਲ ਸਾਹਮਣੇ ਆਉਣਾ ਪਊਗਾ, ਅਤੇ ਹਰੇਕ ਚੀਜ਼ ਫੇਸ ਕਰਕੇ ਉਹਦੇ ਚੈਲੰਜਸ ਨੂੰ ਐਕਸੈਪਟ ਕਰਕੇ ਉਹਨੂੰ ਓਵਰਕਮ ਕਰਨਾ ਪਊਗਾ, ਉਹਦੇ ਤੋਂ ਉੱਤੇ ਜਾਣਾ ਪਊਗਾ, ਸਰਕਾਰ ਨੂੰ ਮੇਰੇ ਖਿਆਲ ਹਰ ਪੰਜਾਬ ਦਾ ਨਾਗਰਿਕ ਇਹ ਸਲਾਹ ਦੇ ਰਿਹਾ ਹੈ ਇਸ ਵੇਲੇ। ਹਰਵਿੰਦਰ ਜੀ ਇਹ ਗੱਲ ਜਿਹੜੀ ਤੁਸੀਂ ਕਹੀ, ਕਾਨੂੰਨ ਵਿਵਸਥਾ ਇਸ ਸਮੇਂ ਬਿਲਕੁਲ ਡਾਵਾਂਡੋਲ ਹੋਇਆ ਪਿਆ ਪੰਜਾਬ ਦੇ ਵਿੱਚ, ਇੱਕ ਆਸ ਵੱਜੀ ਸੀ ਕਿ ਜੀ ਜਦੋਂ ਆਮ ਆਦਮੀ ਪਾਰਟੀ ਬਣੀ ਤਾਂ ਜਿਹੜੇ ਲਾਇਕ ਬੰਦੇ ਹੈਗੇ ਨੇ ਉਹਨਾਂ ਨੂੰ ਉਹ ਉਹਨਾਂ ਪੋਜੀਸ਼ਨਸ 'ਤੇ ਲਾ ਕੇ ਕੰਟਰੋਲ ਕਰਨਗੇ ਸਥਿਤੀ ਨੂੰ। ਮਿਸਾਲ ਦੇ ਤੌਰ 'ਤੇ ਕੰਵਰ ਵਿਜੇ ਪ੍ਰਤਾਪ ਸਿੰਘ ਦਾ ਮੈਂ ਨਾਂ ਜ਼ਰੂਰ ਲੈਣਾ ਚਾਹਾਂਗਾ, ਇੱਕ ਹੋਣਹਾਰ ਪੁਲਿਸ ਅਫਸਰ ਜਿਨ੍ਹਾਂ 'ਤੇ ਕੋਈ ਦਾਗ ਨਹੀਂ ਹੈਗਾ, ਇਮਾਨਦਾਰ ਵੀ ਹੈਗੇ ਨੇ, ਅਤੇ ਉਹਨਾਂ ਨੇ ਬੇਦਬੀ ਮੁੱਦੇ ਦੇ ਉੱਤੇ ਵੀ ਆਪਣੇ ਵਿਚਾਰ ਬੜੇ ਓਪਨਲੀ ਰੱਖੇ। ਉਹਨਾਂ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਲਾਅ ਮਿਨਿਸਟਰ ਬਣਾਇਆ ਜਾਏ, ਪਰ ਲੱਗਦਾ ਹੈ ਕਿ ਹੋਮ ਮਿਨਿਸਟਰ ਬਣਾਇਆ ਜਾਵੇ ਜੀ, ਹੋਮ ਮਿਨਿਸਟਰ ਮਾਫੀ ਚਾਹੁੰਦਾ ਹਾਂ। ਸੋ ਬੜੀ ਗੱਲਬਾਤ ਚੱਲੀ ਸੀ, ਲੇਕਿਨ ਉਸ ਤੋਂ ਬਾਅਦ ਕੁਝ ਨਹੀਂ ਹੋਇਆ, ਉਹ ਵੀ ਇੱਕ ਤਰ੍ਹਾਂ ਦੇ ਹੁਣ ਸਿਰਫ ਇਨੈਗੋਰੇਸ਼ਨ ਸੜਕਾਂ ਦੀਆਂ ਹੀ ਕਰਨ ਤੱਕ ਸੀਮਤ ਰਹਿ ਗਏ ਨੇ ਲੱਗਦਾ ਹੈ, ਕਿਉਂਕਿ ਕੱਲ੍ਹ ਪਰਸੋਂ ਹੀ ਮੈਂ ਦੇਖ ਰਿਹਾ ਸੀ ਇੱਕ ਵੀਡੀਓ ਪਾਈ ਸੀ ਉਹਨਾਂ ਨੇ। ਸੋ ਇਹ ਸਿਸਟਮ ਇੱਕ ਇਹੋ ਜਿਹਾ ਹੈਗਾ ਕਿ ਤੁਸੀਂ ਕਹਿੰਦੇ ਤਾਂ ਜ਼ਰੂਰ ਹੋ ਜੀ ਅਸੀਂ ਸਿਸਟਮ ਨੂੰ ਠੀਕ ਕਰਾਂਗੇ, ਪਰ ਸ਼ਾਇਦ ਸਰਕਮਸਟਾਂਸਿਸ ਕੁਝ ਐਸੇ ਬਣ ਜਾਂਦੇ ਨੇ ਕਿ ਜੀ ਜਿਹੜੇ ਕਾਬਲ ਲੋਕ ਨੇ ਜਿਨ੍ਹਾਂ ਕੋਲ ਹੁਨਰ ਵੀ ਹੈਗਾ, ਨੌਲੇਜ ਵੀ ਹੈਗੀ ਹੈ, ਅਤੇ ਉਹ ਸਿਚੁਏਸ਼ਨ ਨੂੰ ਠੀਕ ਵੀ ਕਰ ਸਕਦੇ ਨੇ, ਉਹਨਾਂ ਨੂੰ ਉਹ ਜਿਹੜਾ ਇੱਕ ਮਾੜਾ ਸਿਸਟਮ ਸਿਆਸਤ ਦਾ ਬਣਿਆ ਪਿਆ ਪੰਜਾਬ ਦੇ ਵਿੱਚ ਉਹ ਅੱਗੇ ਨਹੀਂ ਆਉਣ ਦਿੰਦਾ। ਤਾਂ ਮੈਂ ਸਮਝਦਾ ਬੇਦਾਗ ਇਮਾਨਦਾਰ ਜਦੋਂ ਅਫਸਰ ਅੱਗੇ ਆਉਣਗੇ, ਲੋਕ ਆਉਣਗੇ, ਤਾਂ ਡੈਫੀਨੇਟਲੀ ਕੋਈ ਚੇਂਜ ਲਿਆਉਣ ਦੀ ਸਾਨੂੰ ਆਸ ਲੱਗ ਸਕਦੀ ਹੈ। ਪਰ ਜੇਕਰ ਆਪਣੀ ਹੀ ਪਾਰਟੀ ਦੇ ਵਿੱਚ ਆਪੋਜੀਸ਼ਨ ਤਾਂ ਆਫਕੋਰਸ ਅਪੋਜ਼ ਕਰਦੀ ਹੈ ਹਰ ਇੱਕ ਚੀਜ਼ ਨੂੰ, ਇਹੀ ਆਮ ਆਦਮੀ ਪਾਰਟੀ ਪਹਿਲਾਂ ਜਦੋਂ ਆਪੋਜੀਸ਼ਨ 'ਚ ਸੀ ਇਸ ਸਰਕਾਰ ਨੂੰ ਗਾਲਾਂ ਕੱਢਦੀ ਸੀ, ਹੁਣ ਜਦੋਂ ਆਪ ਸਰਕਾਰ ਵਿੱਚ ਆਈ ਤਾਂ ਕਿਉਂ ਨਹੀਂ ਹੋਣਹਾਰ ਬੰਦੇ ਕੇਪੇਬਲ ਬੰਦਿਆਂ ਨੂੰ ਉਹਨਾਂ ਪੋਜੀਸ਼ਨਸ 'ਤੇ ਬਿਠਾ ਰਹੀ ਜਿਹੜੇ ਕਿ ਕਾਨੂੰਨ ਵਿਵਸਥਾ ਦਾ ਕੁਛ ਸੁਧਾਰ ਸਕਦੇ ਨੇ, ਕਿਉਂਕਿ ਪੰਜਾਬ ਤੋਂ ਰੋਜ਼ ਹੀ ਕੋਈ ਨਾ ਕੋਈ ਖਬਰ ਆਉਂਦੀ ਹੈ ਚੋਰੀ ਦੀ, ਡਕੈਤੀ ਦੀ, ਰੈਂਸਮ ਦੀ, ਇਹ ਗੱਲਾਂ ਕਾਮਨ ਹੋ ਗਈਆਂ ਨੇ ਪੰਜਾਬ ਦੇ ਵਿੱਚ, ਅਤੇ ਪੰਜਾਬ ਯੂਪੀ ਵਰਗਾ ਹੀ ਇੱਕ ਤਰ੍ਹਾਂ ਦਾ ਬਣ ਚੁੱਕਿਆ, ਜਿੱਥੇ ਯੂਪੀ 'ਚ ਪਹਿਲਾਂ ਸੁਣਦੇ ਹੁੰਦੇ ਸੀ ਕਿ ਜੀ ਫਰੌਤੀ ਮੰਗੀ ਜਾ ਰਹੀ ਹੈ, ਪੈਸੇ ਨਹੀਂ ਦਿਓਗੇ ਤਾਂ ਅਸੀਂ ਇਹ ਕਰ ਦਾਂਗੇ, ਇਹ ਹੁਣ ਨੋਰਮਲ ਚੀਜ਼ਾਂ ਹੋ ਗਈਆਂ ਨੇ, ਲੋਕਾਂ ਨੂੰ ਕਿਡਨੈਪ ਕਰਨਾ, ਕੋਈ ਲੋਕ ਜਿਹੜੇ ਨੇ ਖਾਸ ਤੌਰ 'ਤੇ ਲੇਡੀਜ਼
ਉਹ ਸੜਕਾਂ 'ਤੇ ਘੁੰਮਣ ਦੇ ਵਿੱਚ ਘਬਰਾਉਂਦੀਆਂ ਨੇ ਕਿ ਜੀ ਕਿੱਥੇ ਅਸੀਂ ਗਏ ਅਤੇ ਸਾਡੀ ਗਲੀ ਦੀ ਚੇਨ ਹੀ ਨਾ ਲਾ ਲਈ ਜਾਏ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਵੱਧ ਚੁੱਕੀਆਂ ਨੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨ ਲਈ ਸਰਕਾਰ ਨੂੰ ਡੈਫੀਨੇਟਲੀ ਕੋਈ ਸਟਰੋਂਗ ਸਟੈਪਸ ਲੈਣ ਦੀ ਲੋੜ ਹੈ ਅਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਬੰਦੇ ਜੇਕਰ ਅੱਗੇ ਆਉਣਗੇ ਤਾਂ ਮੈਨੂੰ ਲੱਗਦਾ ਹੈ ਕੁਝ ਮੈਨੂੰ ਉੱਥੇ ਆਸ ਨਜ਼ਰ ਆ ਸਕਦੀ ਹੈ। ਜੇ ਕੁਝ ਨਹੀਂ ਕਰਦੇ ਤਾਂ ਹੱਥ 'ਤੇ ਹੱਥ ਧਰ ਕੇ ਕੁਝ ਨਹੀਂ ਚੇਂਜ ਹੋਏਗਾ। ਜੀ ਬਿਲਕੁਲ ਹਰਪ੍ਰੀਤ ਜੀ, ਮੈਨੂੰ ਇਹ ਲੱਗਦਾ ਹੈ ਕਿ ਤੁਹਾਡੀ ਇਹ ਸਲਾਹ ਜਿਹੜੀ ਹੈ ਪੰਜਾਬ ਸਰਕਾਰ ਨੂੰ ਦੁਬਾਰਾ ਰਿਮਾਇੰਡ ਕਰਾਊਗੀ, ਯਾਦ ਕਰਵਾਊਗੀ ਕਿ ਭਾਈ ਹੁਨਰਮੰਦ ਬੰਦੇ ਤੁਹਾਡੇ ਕੋਲ ਬੈਠੇ ਨੇ। ਸੋ ਮੈਨੂੰ ਲੱਗਦਾ ਕਿ ਸੀ ਐੱਮ ਭਗਵੰਤ ਮਾਨ ਚਾਹੁੰਦੇ ਜ਼ਰੂਰ ਨੇ ਕਿ ਉਹ ਬੱਸ ਦੇ ਵਿੱਚ ਕਰਨ ਸਾਰਾ ਕੁਛ, ਪਰ ਫਿਰ ਵੀ ਉਹਨਾਂ ਨੂੰ ਡਿਊਟੀਜ਼ ਡਿਵਾਈਡ ਕਰਨੀਆਂ ਚਾਹੀਦੀਆਂ ਨੇ ਜੀ। ਇਹ ਬੀਂਗ ਪੰਜਾਬੀ ਇੱਕ ਉਹਨਾਂ ਨੂੰ ਸਲਾਹ ਅਸੀਂ ਦੇਣੀ ਚਾਹਾਂਗੇ ਕਿ ਜ਼ਰੂਰ ਆਪਣੀਆਂ ਡਿਊਟੀਜ਼ ਬਾਈਫਰਕੇਟ ਕਰੋ, ਡਿਵਾਈਡ ਕਰੋ ਆਪਣੇ ਭਰੋਸੇ ਵਾਲੇ ਬੰਦਿਆਂ ਦੇ ਵਿੱਚ, ਤਾਂ ਕਿ ਲੋਕਾਂ ਨੂੰ ਸਹੀ ਰੂਲਿੰਗ ਉੱਥੇ ਮਿਲ ਸਕੇ, ਪੰਜਾਬ ਦੇ ਵਿੱਚ ਲੋਕ ਤੁਹਾਡੇ 'ਤੇ ਪੱਕਾ ਵਿਸ਼ਵਾਸ ਕਰਨ ਅਤੇ ਅਗਲੀ ਵਾਰੀ ਵੀ ਤੁਹਾਨੂੰ ਲੈ ਕੇ ਆਉਣ। ਆਪਣੀ ਤਾਰਾਂ ਦੀ ਕਟਵਾਨ ਇਹ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਤੋਂ ਤਾਰਾਂ ਕਟਵਾ ਕੇ ਸਿਰਫ ਹਰ ਕਮਾਂਡ ਜੋ ਹੈ ਉਹ ਉੱਤੋਂ ਥੱਲੇ ਨਾ ਆਏ ਬਲਕਿ ਥੱਲੋਂ ਉੱਤੇ ਜਾਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ, ਉਹਨਾਂ ਨੂੰ ਪੰਜਾਬੀਆਂ ਵਾਸਤੇ ਜਿਹੜੇ ਉਹਨਾਂ ਦੇ ਹਿੱਤ ਵਿੱਚ ਸਹੀ ਫੈਸਲੇ ਹੈਗੇ ਨੇ ਉਹ ਸੈਂਟਰ ਤੋਂ ਅਪਰੂਵਲ ਤੋਂ ਬਗੈਰ ਫੈਸਲੇ ਲੈ ਲੈਣੇ ਚਾਹੀਦੇ ਨੇ ਤਾਂ ਕਿ ਆਮ ਜਨਤਾ ਨੂੰ ਰਾਹਤ ਮਿਲ ਸਕੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।